ਰੋਜ਼ਾਨਾ ਦਾ ਖਾਣ ਪੀਣ ਸਾਡੀ ਸਿਹਤ ਤੇ ਬਹੁਤ ਅਸਰ ਪਾਉਂਦਾ ਹੈ। ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ ਕਿ ਅਜਿਹੀਆਂ ਕਈ ਚੀਜ਼ਾਂ ਹਨ ਜਿਨ੍ਹਾਂ ਦਾ ਸਰਦੀਆਂ ਦੇ ਮੌਸਮ 'ਚ ਪਰਹੇਜ਼ ਕਰਨਾ ਲਾਜ਼ਮੀ ਹੈ। ਖਾਸ ਕਰਕੇ ਖੰਘ ਜਾਂ ਜ਼ੁਕਾਮ ਵੇਲੇ ਤੁਹਾਨੂੰ ਆਪਣੇ ਖਾਣ ਪੀਣ ਤੇ ਖਾਸ ਧਿਆਨ ਦੇਣਾ ਚਾਹੀਦਾ ਹੈ। ਜਿੱਥੇ ਸੇਬ 'ਚ ਮੌਜੂਦ ਫਾਈਟੋਕੈਮੀਕਲ ਐਂਟੀਆਕਸੀਡੈਂਟ ਤੱਤ ਆਮ ਜ਼ੁਕਾਮ ਵਰਗੀਆਂ ਬਿਮਾਰੀਆਂ ਤੋਂ ਬਚਾਅ ਸਹਾਇਤਾ ਕਰਦਾ ਹੈ, ਉੱਥੇ ਹੀ ਸ਼ਿਮਲਾ ਮਿਰਚ ਵੀ ਠੰਡ ਤੋਂ ਜਲਦੀ ਛੁਟਕਾਰਾ ਪਾਉਣ 'ਚ ਬਹੁਤ ਮਦਦਗਾਰ ਹੁੰਦਾ ਹੈ। ਬਲੂਬੈਰੀ ਵੀ ਇੱਕ ਅਜਿਹਾ ਫਲ ਹੈ ਜੋ ਐਂਟੀਆਕਸੀਡੈਂਟ ਨਾਲ ਭਰਪੂਰ ਹੁੰਦਾ ਹੈ ਤੇ ਇਹ ਵੀ ਖੰਘ ਅਤੇ ਜ਼ੁਕਾਮ ਦਾ ਸੰਪੂਰਨ ਇਲਾਜ ਹੈ। ਪਾਲਕ ਵੀ ਆਮ ਸਰਦੀ ਨੂੰ ਰੋਕ ਸਕਦਾ ਹੈ ਤੇ ਬਿਮਾਰੀ ਦੇ ਲੱਛਣਾਂ ਨੂੰ ਘਟਾ ਸਕਦਾ ਹੈ। ਖਾਂਸੀ ਤੇ ਜ਼ੁਕਾਮ ਤੋਂ ਬਚਣ ਲਈ ਤਲੇ ਹੋਏ ਸਨੈਕਸ ਜਿਵੇਂ ਕਿ ਨਗੇਟਸ, ਪਕੌੜੇ ਤੇ ਚਿਪਸ ਵਰਗੀਆਂ ਸਾਰੀਆਂ ਤਲੀਆਂ ਚੀਜ਼ਾਂ ਤੋਂ ਪਰਹੇਜ਼ ਕਰੋ। ਇਸ ਦੇ ਨਾਲ ਹੀ ਜ਼ੁਕਾਮ ਦੀ ਸਥਿਤੀ 'ਚ ਕੈਫੀਨੇਟਡ ਡਰਿੰਕ ਜਿਵੇਂ ਕਿ ਕੌਫੀ, એનર્ਜੀ ਡਰਿੰਕ, ਕੋਲਡ ਡਰਿੰਕ ਤੇ ਚਾਹ ਆਦਿ ਦਾ ਸੇਵਨ ਨਹੀਂ ਕਰਨਾ ਚਾਹੀਦਾ।